ਇੱਕ ਭਿਆਨਕ ਹਾਦਸੇ ਦੀਆਂ ਸੀਸੀਟੀਵੀ ਤਸਵੀਰਾਂ ਸਾਹਮਣੇ ਆਈਆਂ ਨੇ ਜਿਸ ਦੇ ਵਿੱਚ ਬੁਲਟ ਮੋਟਰਸਾਈਕਲ ਨੇ ਇੱਕ ਸਕੂਟੀ ਸਵਾਰ ਨੂੰ ਜ਼ਬਰਦਸਤ ਟੱਕਰ ਮਾਰੀ ਹੈ ਜਿਸ ਦੇ ਕਾਰਨ ਸਕੂਟੀ ਸਵਾਰ ਦੀ ਮੌਕੇ 'ਤੇ ਹੀ ਜਾਨ ਚਲੀ ਗਈ ਹੈ। ਤਾਂ ਦੱਸ ਦਈਏ ਕਿ ਬੇਹੱਦ ਹੀ ਹੈਰਾਨ ਕਰ ਦੇਣ ਵਾਲਾ ਇਹ ਮਾਮਲਾ ਸਾਹਮਣੇ ਆਇਆ। ਦੱਸ ਦਈਏ ਕਿ ਹਾਦਸੇ ਦੀ ਸੀਸੀਟੀਵੀ ਇੰਨੀ ਕੁ ਭਿਆਨਕ ਹੈ ਕਿ ਜੇਕਰ ਕੋਈ ਦੇਖ ਲਵੇ ਤਾਂ ਉਸਦੇ ਵੀ ਲੂਹ ਕੰਡੇ ਖੜੇ ਹੋ ਜਾਣਗੇ। ਤਾਂ ਦੱਸ ਦਈਏ ਕਿ ਤਸਵੀਰਾਂ 'ਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਸੜਕ ਦੇ ਉੱਤੇ ਆਵਾਜਾਈ ਜੋ ਹੈ ਉਹ ਲਗਾਤਾਰ ਜਾਰੀ ਹੈ, ਪਰ ਇੰਨੇ ਨੂੰ ਇੱਕ ਸਕੂਟੀ ਸਵਾਰ ਜੋ ਹੈ ਉਹ ਮੋੜ ਕੱਟਦਾ ਹੋਇਆ ਦਿਖਾਈ ਦੇ ਰਿਹਾ ਹੈ। ਪਰ ਸ਼ਾਇਦ ਉਸਨੂੰ ਇਹ ਨਹੀਂ ਪਤਾ ਕਿ ਇੱਕ ਪਾਸੇ ਤੋਂ ਬੁਲਟ ਮੋਟਰਸਾਈਕਲ ਵੀ ਕਾਫ਼ੀ ਤੇਜ਼ੀ ਨਾਲ ਆ ਰਿਹਾ, ਜੋ ਕਿ ਸਿੱਧੇ ਹੀ ਆ ਕੇ ਸਕੂਟੀ ਦੇ ਵਿੱਚ ਵੱਜਦਾ ਹੈ, ਜਿਸ ਦੇ ਵਿੱਚ ਇੱਕ ਸਕੂਟੀ ਸਵਾਰ ਦੀ ਮੌਤ ਹੋ ਜਾਂਦੀ ਹੈ। ਜਦਕਿ ਕਿਹਾ ਜਾ ਰਿਹਾ ਕਿ ਸਕੂਟੀ ਸਵਾਰ ਆਪਣੀ ਬੇਟੀ ਦੇ ਨਾਲ ਜਾ ਰਿਹਾ ਸੀ, ਹਾਲਾਂਕਿ ਬੇਟੀ ਦਾ ਕੁਝ ਮਹੀਨਿਆਂ ਬਾਅਦ ਹੀ ਵਿਆਹ ਰੱਖਿਆ ਹੋਇਆ, ਪਰ ਇਸ ਸਕੂਟੀ ਸਵਾਰ ਦੀ ਮੌਕੇ 'ਤੇ ਹੀ ਜਾਨ ਚਲੀ ਗਈ ਹੈ। ਤਾਂ ਦੱਸ ਦਈਏ ਕਿ ਭਿਆਨਕ ਹਾਦਸੇ ਦੇ ਵਿੱਚ ਦੋ ਲੋਕ ਗੰਭੀਰ ਰੂਪ ਨਾਲ ਜ਼ਖਮੀ ਹੋਏ ਹੈ ਅਤੇ ਇੱਕ ਦੀ ਮੌਤ ਹੋ ਗਈ ਹੈ। ਤਾਂ ਪਠਾਨਕੋਟ ਤੋਂ ਇਹ ਮਾਮਲਾ ਸਾਹਮਣੇ ਆਇਆ ਜਿੱਥੇ ਕਿ ਭਿਆਨਕ ਹਾਦਸੇ ਦੀਆਂ ਸੀਸੀਟੀਵੀ ਤਸਵੀਰਾਂ ਸਾਹਮਣੇ ਆਈਆਂ ਨੇ ਜਿਸ ਦੇ ਵਿੱਚ ਆਪਣੀ ਧੀ ਨੂੰ ਲੈ ਕੇ ਜਾ ਰਹੇ ਇੱਕ ਵਿਅਕਤੀ ਦੀ ਮੌਤ ਹੋ ਗਈ ਹੈ। ਬੁਲਟ ਮੋਟਰਸਾਈਕਲ ਦੇ ਵੱਲੋਂ ਇਸ ਸਕੂਟੀ ਸਵਾਰ ਨੂੰ ਟੱਕਰ ਮਾਰੀ ਗਈ ਹੈ ਜਿਸ ਦੇ ਵਿੱਚ ਸਕੂਟੀ ਸਵਾਰ ਦੀ ਜਾਨ ਚਲੀ ਗਈ ਹੈ। ਹਾਲਾਂਕਿ ਇਸ ਦੀ ਬੇਟੀ ਦਾ ਇਲਾਜ ਜੋ ਹੈ ਉਹ ਹਸਪਤਾਲ ਦੇ ਵਿੱਚ ਚੱਲ ਰਿਹਾ, ਗੰਭੀਰ ਰੂਪ ਨਾਲ ਜ਼ਖਮੀ ਹੋਈ ਹੈ। ਅਤੇ ਦੂਜੇ ਪਾਸੇ ਬੁਲਟ ਮੋਟਰਸਾਈਕਲ ਵਾਲੇ ਦੇ ਉੱਤੇ ਪੁਲਿਸ ਨੇ ਮਾਮਲਾ ਵੀ ਦਰਜ ਕਰ ਲਿਆ। ਹਾਲਾਂਕਿ ਕਾਫ਼ੀ ਸਪੀਡ ਦੇ ਉੱਤੇ ਬੁਲਟ ਮੋਟਰਸਾਈਕਲ ਦੱਸੀ ਜਾ ਰਹੀ ਸੀ, ਅਚਾਨਕ ਹੀ ਬੇਕਾਬੂ ਹੋ ਕੇ ਜਾ ਕੇ ਸਿੱਧਾ ਹੀ ਸਕੂਟੀ ਸਵਾਰ ਦੇ ਨਾਲ ਟੱਕਰ ਹੋ ਜਾਂਦੀ ਹੈ। ਮੈਂ ਜੀ ਇੱਥੋਂ ਆ ਰਿਹਾ ਸੀਗਾ ਪਟੇਲ ਚੌਂਕ ਤੋਂ, ਅਤੇ ਇੱਕਦਮ ਦੇਖਿਆ ਕਿ ਐਕਸੀਡੈਂਟ ਹੋਇਆ। ਪਹਿਲੇ ਮੈਨੂੰ ਨਹੀਂ ਪਤਾ ਲੱਗਾ ਕਿ ਚਾਚਾ ਜੀ ਹੈ ਸਾਡੇ। ਠੀਕ ਹੈ। ਉਹ ਇੱਕ ਬੜੀ ਤੇਜ਼ ਬਾਈਕ ਵਾਲਾ ਆਇਆ, ਚਾਚਾ ਜੀ ਟਰਨ ਕਰ ਰਹੇ ਆਪਣੇ ਘਰ ਨੂੰ। ਠੀਕ ਹੈ। ਉਹ ਟਰਨ ਕਰਦੇ ਅਤੇ ਉਹ ਬਾਈਕ ਵਾਲਾ ਸਿੱਧਾ ਹੀ ਵਿੱਚ ਆ ਕੇ ਵੱਜਿਆ, ਅਤੇ ਤੂੰ ਦੂਰੋਂ ਰੋਲਾ ਪਿਆ, ਐਕਸੀਡੈਂਟ ਹੋ ਗਿਆ, ਦੌੜੋ। ਅਸੀਂ ਸਾਹਮਣੇ ਆਇਆ, ਦੇਖਿਆ ਵੀ ਚਾਚਾ ਹੀ ਹੈ। ਸਭ ਤੋਂ ਪਹਿਲੇ ਜੋ ਬਣ ਸਕਦਾ ਸੀਗਾ ਉਹਨਾਂ ਨੂੰ ਆਟੋ 'ਚ ਬਿਠਾ ਕੇ ਆਪਣੀ ਸਿਸਟਰ ਨੂੰ ਅਤੇ ਚਾਚਾ ਜੀ ਨੂੰ ਇੱਥੇ ਕ੍ਰਿਸ਼ਨਾ ਹੋਸਪਿਟਲ ਐਡਮਿਟ ਕਰਾਇਆ। ਉਹਨਾਂ ਨੇ ਦੇਖਿਆ ਕਿ ਸੱਟਾਂ ਜ਼ਿਆਦਾ ਲੱਗੀ, ਉਹਨਾਂ ਨੇ ਰੈਫਰ ਕਰਤਾ ਅਮਨਦੀਪ ਹੋਸਪਿਟਲ, ਜਿੱਥੇ ਉਹਨਾਂ ਦੀ ਡੈਥ ਹੋਈ। ਸੈਲੀ ਰੋਡ 'ਤੇ ਜਿਹੜਾ ਅੱਜ ਹਾਦਸਾ ਹੋਇਆ, ਕੀ ਗੱਲ ਹੋਈ ਹੈ? ਅੱਜ ਸਾਡੇ ਸ਼ਹਿਰ ਪਠਾਨਕੋਟ 'ਚ ਇੱਕ ਬਹੁਤ ਮੰਦਭਾਗੀ ਘਟਨਾ ਘਟੀ ਹੈ। ਸਾਡੇ ਸਵਰਣਕਾਰ ਸਰਾਫਾ ਐਸੋਸੀਏਸ਼ਨ ਦੇ ਸਾਡੇ ਬਹੁਤ ਹੀ ਅੱਛੇ ਸਵਰਣਕਾਰ ਸਰਾਫ ਸ਼੍ਰੀ ਰਵਿੰਦਰ ਅਗਰਵਾਲ ਜੀ, ਜਿਹੜੇ ਬਹੁਤ ਹੀ ਨੇਕ ਦਿਲ ਇਨਸਾਨ ਸੀ, ਉਹ ਆਪਣੇ ਘਰ ਨੂੰ ਵਾਪਸ ਆ ਰਹੇ ਸੀ। ਸੈਲੀ ਰੋਡ 'ਤੇ ਪੈਟਰੋਲ ਪੰਪ ਦੇ ਕੋਲ ਜਿਸ ਤਰ੍ਹਾਂ ਹੀ ਉਹ ਆਪਣੇ ਘਰ ਨੂੰ ਮੁੜਨ ਲੱਗੇ ਹੈ, ਇੱਕ ਬਹੁਤ ਹੀ ਤੇਜ਼ ਰਫਤਾਰ ਮੋਟਰਸਾਈਕਲ ਨੇ ਉਹਨਾਂ ਨੂੰ ਟੱਕਰ ਮਾਰਤੀ ਔਰ ਇੱਕ ਬਹੁਤ ਹੀ ਭਿਆਨਕ ਐਕਸੀਡੈਂਟ ਹੋ ਗਿਆ। ਉਹਦੇ ਬਾਅਦ ਅਸੀਂ ਉਹਨਾਂ ਨੂੰ ਅਮਨਦੀਪ ਹੋਸਪਿਟਲ ਲੈ ਕੇ ਗਏ, ਜਿੱਥੇ ਡਾਕਟਰਾਂ ਨੇ ਉਹਨਾਂ ਨੂੰ ਮ੍ਰਿਤ ਘੋਸ਼ਿਤ ਕਰਤਾ। ਉਹਨਾਂ ਦੇ ਨਾਲ ਉਹਨਾਂ ਦੀ ਬੇਟੀ ਵੀ ਸੀ? ਉਹਨਾਂ ਦੇ ਨਾਲ ਉਹਨਾਂ ਦੀ ਬੇਟੀ ਵੀ ਸੀ, ਜਿਹਨੂੰ ਉਹਨੂੰ ਵੀ ਕਾਫੀ ਸੱਟਿਆਂ ਲੱਗੀਆਂ ਹੋਈਆਂ। ਮੈਂ ਪ੍ਰਸ਼ਾਸਨ ਅੱਗੇ ਮੰਗ ਕਰਾਂਗਾ ਕਿ ਇਹ ਜਿਹੜੇ ਨੌਜਵਾਨ ਇੰਨੀ ਤੇਜ਼ ਮੋਟਰਸਾਈਕਲ ਚਲਾ ਰਹੇ ਜਾਂ ਜਿਹੜੇ ਵੀ ਇੰਨੀ ਤੇਜ਼ ਰਫਤਾਰ ਵਾਹਨ ਚਲਾ ਰਹੇ, ਇਹਨਾਂ 'ਤੇ ਨਕੇਲ ਕਸੀ ਜਾਏ ਤਾਂ ਜੋ ਇੱਦਾਂ ਦੇ ਹਾਦਸੇ ਅੱਗੇ ਭਵਿੱਖ 'ਚ ਨਾ ਵਾਪਰਨ। ਇੱਕ ਇਨਸਾਨ ਦੇ ਜਾਣ ਨਾਲ ਇੱਕ ਪੂਰਾ ਦਾ ਪੂਰਾ ਪਰਿਵਾਰ ਤਬਾਹ ਹੋ ਜਾਂਦਾ। ਉਹਨਾਂ ਦੀ ਬੇਟੀ ਦੀ ਮੈਰਿਜ ਆਉਣ ਵਾਲੇ ਅਕਤੂਬਰ ਮਾਹ ਦੇ ਵਿੱਚ ਸੀ, ਅਤੇ ਇੱਡੀ ਵੱਡੀ ਮੰਦਭਾਗੀ ਘਟਨਾ ਘਟੀ ਹੈ ਕਿ ਸਾਡਾ ਪੂਰਾ ਸਰਾਫਾ ਸਵਰਣਕਾਰ ਸੰਘ ਸ਼ੋਕ ਦੇ ਵਿੱਚ ਹੈ ਔਰ ਅਸੀਂ ਪਰਮਾਤਮਾ ਅੱਗੇ ਦੁਆ ਕਰਦੇ ਹਾਂ ਕਿ ਪਰਮਾਤਮਾ ਉਹਨਾਂ ਦੇ ਪਰਿਵਾਰ ਨੂੰ ਇਹ ਦੁੱਖ ਸਹਿਣ ਦੀ ਸ਼ਕਤੀ ਦੇਵੇ ਔਰ ਸਾਡਾ ਸਵਰਣਕਾਰ ਐਸੋਸੀਏਸ਼ਨ ਪਠਾਨਕੋਟ ਹਰ ਤਰੀਕੇ ਦੇ ਨਾਲ ਉਸ ਪਰਿਵਾਰ ਦੇ ਨਾਲ ਖੜ੍ਹਾ। ਇਹ ਅੱਜ ਸਾਨੂੰ ਅਮਨਦੀਪ ਹੋਸਪਿਟਲ ਤੋਂ ਇੱਕ ਇਨਫੋਰਮੇਸ਼ਨ ਆਈ ਸੀ ਕਿ ਇੱਕ ਰਵਿੰਦਰ ਅਗਰਵਾਲ ਨਾਮ ਦੇ ਵਿਅਕਤੀ ਨੇ ਜਿਨ੍ਹਾਂ ਦੀ ਰੋਡ ਐਕਸੀਡੈਂਟ ਹੋਣ ਕਰਕੇ ਡੈਥ ਹੋ ਗਈ। ਜਦੋਂ ਇਸ ਚੀਜ਼ ਨੂੰ ਅਸੀਂ ਵੈਰੀਫਾਈ ਕੀਤਾ ਤਾਂ ਸਾਨੂੰ ਪਤਾ ਲੱਗਿਆ ਕਿ ਸੈਲੀ ਰੋਡ 'ਤੇ ਕਰੀਅਰ ਐਕਸੀਡੈਂਟ ਹੋਇਆ ਸੀ।
ਜਿਹਦੇ ਵਿੱਚ ਰਵਿੰਦਰ ਅਗਰਵਾਲ ਆਪਣੀ ਡਾਟਰ ਦੇ ਨਾਲ ਸਕੂਟੀ 'ਤੇ ਜਾ ਰਹੇ ਸੀ ਅਤੇ ਉਹਨਾਂ ਨੂੰ ਸਾਈਡ ਤੋਂ ਇੱਕ ਬੁਲਟ ਮੋਟਰਸਾਈਕਲ ਨੇ ਜੋ ਤੇਜ਼ ਰਫਤਾਰ 'ਤੇ ਆ ਰਿਹਾ ਸੀ ਉਹਨੇ ਹਿੱਟ ਕੀਤਾ। ਦੋਨੋਂ ਹੀ ਜਿਹੜੇ ਪਰਸਨ ਸੀ, ਸਕੂਟੀ ਓਨਰ ਅਤੇ ਜਿਹੜੇ ਆਪਣੇ ਬੁਲਟ ਵਾਲੇ ਸੀ, ਇਹ ਇੰਜਰਡ ਹੋ ਗਏ ਸੀ ਅਤੇ ਇਹਨਾਂ ਨੂੰ ਹਸਪਤਾਲ ਦਾਖਲ ਕਰਾਤਾ ਸੀ, ਜਿੱਥੇ ਕਿ ਜਿਹੜੇ ਰਵਿੰਦਰ ਅਗਰਵਾਲ ਨੇ ਇਹਨਾਂ ਦੀ ਡੈਥ ਹੋ ਗਈ ਹੈ। ਇਸ ਵਿੱਚ ਅਸੀਂ ਜਿਹੜਾ ਬੁਲਟ ਮੋਟਰਸਾਈਕਲ 'ਤੇ ਵਿਅਕਤੀ ਸੀ ਉਹਦੇ ਖਿਲਾਫ਼ ਮੁਕੱਦਮਾ ਰਜਿਸਟਰ ਕਰਕੇ ਅਗਲੀ ਤਫਤੀਸ਼ ਕਰ ਰਹੇ। ਜਿਹੜੇ ਲਾਜ਼ ਆ ਜਿਨ੍ਹਾਂ ਨੇ ਐਕਸੀਡੈਂਟ ਕੀਤਾ, ਹਾਂਜੀ ਉਹ ਵੀ ਜਿਹੜੇ ਲਾਜ਼।